ਆਪਰੇਸ਼ਨ ਅੰਮ੍ਰਿਤਪਾਲ ਦਾ ਚੌਥਾ ਦਿਨ ਤੇ ਵੱਡੇ ਖੁਲਾਸੇ ਹੁੰਦੇ ਦਿਖਾਈ ਦੇ ਰਹੇ ਨੇ। ਪੁਲਿਸ ਦਾ ਐਕਸ਼ਨ ਤੇਜ਼ ਹੁੰਦਾ ਦਿਖਾਈ ਦੇ ਰਿਹਾ, ਗ੍ਰਿਫਤਾਰੀਆਂ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ, ਵੱਡਾ ਐਕਸ਼ਨ ਹੋ ਰਿਹਾ ਲਗਾਤਾਰ। ਤੁਹਾਨੂੰ ਦੱਸ ਦਈਏ ਵਾਰ ਵਾਰ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਉਸ ਵਿੱਚ ਗ੍ਰਿਫਤਾਰੀਆਂ ਤੇ ਗ੍ਰਿਫਤਾਰੀਆਂ ਸਾਹਮਣੇ ਆ ਰਹੀਆਂ ਨੇ, ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਵੱਡੀ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ ਉਹ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ, ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ ਔਰ ਕਈ ਨੌਜਵਾਨ ਜਿਹੜੇ ਸਮਰਥਕ ਨੇ ਉਹਨਾਂ ਨਾਲ ਜੁੜੀ ਹੋਈ ਹੈ। ਸ਼ੁਰੂਆਤ ਕਰਦੇ ਹਾਂ NIA ਤੋਂ। NIA ਪੰਜਾਬ ਪਹੁੰਚ ਚੁੱਕੀ ਹੈ ਔਰ 4 ਜ਼ਿਲ੍ਹਿਆਂ ਦੇ ਵਿੱਚ NIA ਦੀਆਂ 8 ਟੀਮਾਂ ਜਿਹੜੀਆਂ ਨੇ ਉਹ ਤਾਇਨਾਤ ਹੋ ਚੁੱਕੀਆਂ ਨੇ। ਗੱਲ ਕੀਤੀ ਜਾਵੇ ਜਲੰਧਰ, ਅੰਮ੍ਰਿਤਸਰ, ਤਰਨ ਤਾਰਨ ਤੇ ਗੁਰਦਾਸਪੁਰ, ਇਹ ਉਹ 4 ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ NIA ਪਹੁੰਚ ਚੁੱਕੀ ਹੈ ਔਰ ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ NIA ਦੀਆਂ 8 ਟੀਮਾਂ ਜਿਹੜੀਆਂ ਨੇ ਉਹ ਤਾਇਨਾਤ ਕਰ ਦਿੱਤੀਆਂ ਗਈਆਂ ਨੇ। NIA ਦੀ ਜਿਹੜੀ ਜਾਂਚ ਹੈ ਅੰਮ੍ਰਿਤਪਾਲ ਨੂੰ ਲੈ ਕੇ ਸ਼ੁਰੂ ਕਰ ਦਿੱਤੀ ਗਈ ਹੈ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲੈ ਕੇ ਸ਼ੁਰੂ ਹੋ ਗਈ ਹੈ ਜਾਂਚ, ਔਰ ਦੂਜੇ ਪਾਸੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਲੈ ਕੇ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਵਿੱਚੋਂ ਚਾਚਾ ਹਰਜੀਤ ਸਿੰਘ ਦੀ ਚਰਚਾ ਸਾਹਮਣੇ ਆ ਰਹੀ ਹੈ। ਚਾਚਾ ਹਰਜੀਤ ਸਿੰਘ ਤੇ ਇਲਜ਼ਾਮ ਨੇ ਕਿ ਜਲੰਧਰ ਦੇ ਪਿੰਡ ਉਦੋਵਾਲ ਦੇ ਵਿੱਚ ਸਰਪੰਚ ਦੇ ਘਰ 29 ਘੰਟੇ ਰਿਹਾਇਸ਼ ਕੀਤੀ ਜਾਂਦੀ ਹੈ, ਲੁਕਿਆ ਹੁੰਦਾ ਚਾਚਾ ਹਰਜੀਤ ਸਿੰਘ, ਇਲਜ਼ਾਮ ਲੱਗਦੇ ਪਏ ਨੇ। ਔਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਦੋਵਾਲ ਪਿੰਡ ਦੇ ਸਰਪੰਚ ਦੇ ਪਰਿਵਾਰ ਨੂੰ ਬੰਦੂਕ ਦੀ ਨੋਕ ਤੇ ਰੱਖ ਕੇ ਉੱਥੇ ਰਿਹਾਇਸ਼ ਕੀਤੀ ਜਾਂਦੀ ਹੈ, ਉੱਥੇ ਹਰਜੀਤ ਸਿੰਘ ਲੁਕਿਆ ਹੁੰਦਾ, ਜਿਸ ਤੋਂ ਬਾਅਦ ਜਦੋਂ ਬਾਹਰ ਨਿਕਲਦਾ ਹੈ ਫਰਾਰ ਹੁੰਦਾ ਹੈ ਤੇ ਉਦੋਂ ਸਰੈਂਡਰ ਕਰ ਦਿੱਤਾ ਜਾਂਦਾ। ਇਸ ਪੂਰੇ ਮਾਮਲੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਹਰਜੀਤ ਸਿੰਘ ਉਹਨਾਂ 5 ਲੋਕਾਂ ਦੇ ਵਿੱਚ ਹੈ, ਉਹਨਾਂ 5 ਕੈਦੀਆਂ ਦੇ ਵਿੱਚ ਹੈ ਜਿਹਨਾਂ ਨੂੰ ਅਸਾਮ ਭੇਜਿਆ ਗਿਆ, ਔਰ ਹਰਜੀਤ ਸਿੰਘ ਨੂੰ ਵੀ ਅਸਾਮ ਭੇਜ ਦਿੱਤਾ ਗਿਆ। NSA ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। 5 ਸਾਥੀ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਦੇ ਕਰੀਬੀ, ਜਿਹੜੇ ਦਲਜੀਤ ਕਲਸੀ, ਹਰਪਾਲ ਬਲੇਅਰ, ਹਰਜੀਤ ਸਿੰਘ ਤੇ ਜਿਹੜਾ ਇੱਕ ਹੋਰ ਸਾਥੀ ਹੈ ਉਸ ਉੱਤੇ ਵੀ ਕਾਰਵਾਈ ਹੋਣੀ ਸ਼ੁਰੂ ਹੋ ਚੁੱਕੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਤੋਂ ਜਲਦ ਕਾਰਵਾਈਆਂ ਹੁੰਦੀਆਂ ਸਾਹਮਣੇ ਆ ਰਹੀਆਂ ਨੇ, ਵੱਡੇ ਪੱਧਰ ਉੱਤੇ ਕਾਰਵਾਈਆਂ ਹੋ ਰਹੀਆਂ ਨੇ। NIA ਵੱਲੋਂ ਹੁਣ ਅੰਮ੍ਰਿਤਪਾਲ ਸਿੰਘ ਦੀ ਪਤਨੀ ਉੱਤੇ ਵੀ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਤਨੀ ਕਿਰਨਦੀਪ ਕੌਰ ਨੂੰ ਲੈ ਕੇ ਵੀ ਜਾਂਚ ਦੇ ਹੁਕਮ ਦਿੱਤੇ ਜਾ ਸਕਦੇ ਨੇ, ਪਰ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਕੋਈ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਰਹੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਦੀ ਪਤਨੀ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਸਕਦੀ ਹੈ NIA ਵੱਲੋਂ। ਇਸ ਪੂਰੇ ਮਾਮਲੇ ਦੇ ਮੱਦੇਨਜ਼ਰ ਜੇ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਦੇ ਕੁਝ 500 ਦੇ ਕਰੀਬ ਸਾਥੀਆਂ ਦੀ ਇੱਕ ਸੂਚੀ ਤਿਆਰ ਕੀਤੀ ਗਈ ਹੈ, ਔਰ ਉਸ ਸੂਚੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ 3 ਹਿੱਸਿਆਂ ਦੇ ਵਿੱਚ ਵੰਡ ਕੀਤੀ ਗਈ ਹੈ, ਔਰ ਉਹਨਾਂ 3 ਹਿੱਸਿਆਂ ਦੇ ਅਨੁਸਾਰ ਜਾਂਚ ਕੀਤੀ ਜਾਵੇਗੀ। ਜੇ ਗੱਲ ਕੀਤੀ ਜਾਵੇ ਇਹ ਕੈਟੇਗਰੀ ਦੇ ਵਿੱਚ ਕੁਝ 100 ਤੋਂ ਲੈ ਕੇ 150 ਦੇ ਕਰੀਬ ਅੰਮ੍ਰਿਤਪਾਲ ਦੇ ਸਾਥੀ ਨੇ, ਜਦਕਿ ਦੂਸਰੀ ਸੂਚੀ ਦੇ ਵਿੱਚ 213 ਸਾਥੀ ਦੱਸੇ ਜਾ ਰਹੇ ਨੇ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਹੈ ਉਹ NIA ਵੱਲੋਂ ਕੀਤੀ ਜਾਣੀ ਨਿਰਧਾਰਿਤ ਕੀਤੀ ਗਈ ਹੈ। ਇਸ ਪੂਰੇ ਮਾਮਲੇ ਦੇ ਮੱਦੇਨਜ਼ਰ ਇੰਟਰਨੈਟ ਸੇਵਾਵਾਂ ਉੱਤੇ ਵੀ ਇੱਕ ਵਾਰ ਨਿਗਾਹ ਮਾਰ ਲੈਣੀ ਚਾਹੀਦੀ ਹੈ। ਇੰਟਰਨੈਟ ਸੇਵਾਵਾਂ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 6 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ 23 ਤਰੀਕ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ, ਔਰ ਇਹਨਾਂ 6 ਜ਼ਿਲ੍ਹਿਆਂ ਤੋਂ ਇਲਾਵਾ ਅੱਜ ਹੋ ਸਕਦਾ ਹੈ ਕਿ 12 ਵਜੇ ਤੋਂ ਬਾਅਦ ਇੰਟਰਨੈਟ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਜਾਣ। ਪਰ ਇਹ 6 ਜ਼ਿਲ੍ਹੇ ਕਿਹੜੇ ਨੇ ਇਹ ਵੀ ਜਾਣ ਲੈਣਾ ਜ਼ਰੂਰੀ ਹੈ। ਇਸ ਵਿੱਚ ਅੰਮ੍ਰਿਤਸਰ ਦਾ ਅਜਨਾਲਾ, ਮੋਹਾਲੀ ਦਾ YPS ਚੌਂਕ, ਔਰ ਦੂਜੇ ਪਾਸੇ ਅੰਮ੍ਰਿਤਸਰ ਖਾਸ, ਅੰਮ੍ਰਿਤਸਰ ਤੋਂ ਇਲਾਵਾ ਸੰਗਰੂਰ, ਮੋਗਾ ਅਤੇ ਤਰਨ ਤਾਰਨ ਵੀ ਸ਼ਾਮਿਲ ਨੇ। ਇਸ ਪੂਰੇ ਮਾਮਲੇ ਦੇ ਮੱਦੇਨਜ਼ਰ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਇੰਟਰਨੈਟ ਸੇਵਾਵਾਂ 23 ਤਰੀਕ ਤੱਕ ਬੰਦ ਰਹਿਣਗੀਆਂ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ 23 ਤਰੀਕ ਤੱਕ ਬੰਦ ਰਹਿਣਗੀਆਂ, ਜਦਕਿ ਦੂਜੇ ਪਾਸੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਨੂੰ ਸ਼ੁਰੂ ਕਰ ਦਿੱਤਾ ਜਾਵੇਗਾ। NIA ਵੱਲੋਂ ਵੱਡੇ ਪੱਧਰ ਦੇ ਉੱਤੇ ਕਾਰਵਾਈ ਕੀਤੇ ਜਾਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਗ੍ਰਿਫਤਾਰੀਆਂ ਜਿਵੇਂ ਅਸੀਂ ਗੱਲ ਕਰ ਰਹੇ ਹਾਂ ਤੇਜ਼ ਹੋ ਚੁੱਕੀਆਂ ਨੇ, 9 ਦੇ ਕਰੀਬ ਹੋਰ ਸਾਥੀ ਗ੍ਰਿਫਤਾਰ ਕਰ ਲਏ ਗਏ ਨੇ। ਅੰਮ੍ਰਿਤਪਾਲ ਸਿੰਘ ਦੇ 9 ਦੇ ਕਰੀਬ ਸਾਥੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਗ੍ਰਿਫਤਾਰ ਹੋਏ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਾਂ ਤਾਂ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਜਾਂ ਤਾਂ ਫਿਰ ਸਿੱਧੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਹੁਣ ਵੇਖਣਾ ਹੋਵੇਗਾ ਕਿ ਕਿਹੋ ਜਿਹੀ ਕਾਰਵਾਈ ਇਹਨਾਂ ਸਾਥੀਆਂ ਦੇ ਉੱਤੇ ਕੀਤੀ ਜਾਂਦੀ ਹੈ, ਪਰ ਫਿਲਹਾਲ 9 ਦੇ ਕਰੀਬ ਸਾਥੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਇੱਕ ਵੱਡਾ ਨਾਮ ਜਿਹੜਾ ਨਵਦੀਪ ਸਿੰਘ ਦੱਸਿਆ ਜਾ ਰਿਹਾ ਹੈ, ਕਿਸਾਨ ਅੰਦੋਲਨ ਦੇ ਵਿੱਚ ਵੱਡੇ ਪੱਧਰ ਉੱਤੇ ਇਹ ਵਿਅਕਤੀ ਸਾਹਮਣੇ ਆਉਂਦਾ, ਉੱਭਰ ਕੇ ਸਾਹਮਣੇ ਆਉਂਦਾ ਔਰ ਅੰਮ੍ਰਿਤਪਾਲ ਸਿੰਘ ਦਾ ਕਰੀਬੀ ਦੱਸਿਆ ਜਾਂਦਾ। ਉਸਨੂੰ ਵੀ ਸ਼ੰਭੂ ਬਾਰਡਰ ਦੇ ਨਜ਼ਦੀਕ ਗ੍ਰਿਫਤਾਰ ਕਰ ਲਿਆ ਗਿਆ, ਹਰਿਆਣੇ ਦੇ ਨਜ਼ਦੀਕ ਸੀ ਇਹ ਵਿਅਕਤੀ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਜੇ ਪੰਜਾਬ ਦੇ ਆਸ ਪਾਸ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਜਾਰੀ। ਜੇ ਗੱਲ ਕੀਤੀ ਜਾਵੇ ਹਰਿਆਣਾ ਦੀ, ਹਿਮਾਚਲ ਪ੍ਰਦੇਸ਼ ਦੀ, ਤਾਂ ਵੱਡੇ ਪੱਧਰ ਉੱਤੇ ਅਲਰਟ ਜਾਰੀ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਲਰਟ ਜਾਰੀ ਹੈ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲੈ ਕੇ ਅਲਰਟ ਜਾਰੀ ਹੈ। ਪ੍ਰਸ਼ਾਸਨ ਵੱਲੋਂ, NIA ਵੱਲੋਂ, CRPF ਵੱਲੋਂ ਆਪਣੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਗ੍ਰਿਫਤਾਰੀਆਂ ਦਾ ਆਲਮ ਤੇਜ਼ ਹੁੰਦਾ ਦਿਖਾਈ ਦੇ ਰਿਹਾ। ਵੇਖਣਾ ਹੋਵੇਗਾ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਕੀ ਹੁੰਦਾ,
कि अमृतपाल सिंह पुलिस की गिरफ्त के आएगा, जिमें कि पुलिस का कहना है, प्रशासन का कहना है कि अमृतपाल सिंह फरार है, लभ्या जा रहा है कि अमृतपाल सिंह अज या कल के दिन विचाले पुलिस की हिरासत के आ जाएगा या नहीं। हिरासत में आने तो बाद भी वड्डे पद्धर उत्ते कार्रवाई होने की गल की जा रही है। अमृतपाल सिंह के वकील इमान सिंह खहरा वालों एक पटीशन पाई जाती है पंजाब हरियाणा हाई कोर्ट के, जिस साफ तौर उत्ते कह दिता जाता है कि अमृतपाल नूं गिरफ्तारी तो बाद कोर्ट के पेश किया जाए ताकि इंसाफ यकीनी बनाया जाए। उत्थे ही जे पंजाब हरियाणा हाई कोर्ट की गल करिए अज 21 मार्च है, और जान लेना जरूरी है कि 21 मार्च तक का समा जिहड़ा उस नोटिस विच दिता गया सी पंजाब हरियाणा हाई कोर्ट वालों, जिहड़ा नोटिस पंजाब स्टेट नूं ते पंजाब पुलिस नूं जारी होया सी, और उस विच अमृतपाल सिंह की हुण तक की सारी जानकारी एक प्रॉपर तरीके दे नाल सांझी करन दी गल कीती गई सी और कोर्ट दे विच पेश करन दी गल कीती गई सी, और अज वो जानकारी भी पेश कीती जा सकती है। इस पूरे मामले नूं लैके अमृतपाल दी पेशी नूं लैके भी वड्डे सवाल खड़े हो रहे ने कि अमृतपाल सिंह नूं पेश कीता जाएगा पंजाब हरियाणा हाई कोर्ट विच या फिर नहीं, पर उत्थे भी एक लूपहोल बनता दिखाई दे रहा है कि जानकारी मुताबक सूत्रों मुताबक अमृतपाल सिंह नूं हिरासत विच लैण सार NSA दे तहत कार्रवाई करन दा ऐलान जिहड़ा उह वी हुंदा दिखाई दे रहा है, और जे NSA दे तहत कार्रवाई हुंदी है तां सिद्धी गिरफ्तारी होवेगी, पंजाब हरियाणा हाई कोर्ट विच जाण दी नौबत तक भी नहीं आ सकती। हुण वेखना होवेगा कि किहो जी कार्रवाई अमृतपाल सिंह दे खिलाफ़ की जाती है जदों गिरफ़्तार हुंदा, पर फिलहाल अमृतपाल सिंह दे साथियों दे खिलाफ़ जिहड़ी है उह कार्रवाई हुंदी दिखाई दे रही है, लगातार कार्रवाई जिहड़ी है उह हो रही है, लगातार गिरफ़्तारियां हो रही ने। उत्थे ही इंटरनेट नूं लैके भी नवे अपडेट सामने आ रहे हैं, 6 ज़िलों के इंटरनेट बंद रहेगा, बाकी ज़िलों के इंटरनेट अज शुरू कर दिता जाएगा। हुण देखना होगा किहो जी कार्रवाई हुंदी है। दूजे पासे अमृतपाल की पत्नी नूं लैके भी जांच की गल की जा रही है, हरजीत सिंह दे उत्ते NSA दे तहत कार्रवाई हो रही है, आसाम भेज दिता गया, अमृतपाल दे परिवार नूं भी इस जांच दे विच लिआंदा जा रहा है कि परिवार दे होर मैंबरां नूं भी इस जांच दे विच लिआंदा जाएगा। NIA पंजाब पहुँच चुकी है 4 ज़िलों के, 4 वड्डे ज़िलों के, जलंधर, अमृतसर, तरन तारण ते गुरदासपुर। NIA पहुँच चुकी है और कार्रवाई जिहड़ी है वह शुरू कर दी गई है। तुसीं बने रहो वन इंडिया पंजाबी दे नाल, पल पल दी जानकारी तुहाडे नाल सांझी करदे रहांगे। Subscribe to One India channel and never miss an update.